2 ਕੱਤਕ 2007 ਬਿਕਰਮੀ ਪਿੰਡ ਜੇਠੂਵਾਲ ਬਚਨ ਹੋਏ। ਕਲਯੁਗ ਪ੍ਰਗਟੇ ਪਤਤ ਪਾਵਨ, ਈਸ਼ਰ ਜੋਤ ਜਗਤ ਗੁਰ ਚਾਨਣ, ਈਸ਼ਰ ਜੋਤ ਜਗਤ ਗੁਰ ਚਾਨਣਾ, ਭਗਤ ਜਨਾ ਹਰ ਦਰ ਬੁਝਿਆ, ਪ੍ਰਭ ਮਿਲਿਆ ਸੁਗੜ ਸੁਜਾਨਣਾ, ਸੋਹੰਗ ਸ਼ਬਦ ਰਸ ਲੂਜਿਆ, ਤਿਸ ਦੇਵੇ ਬ੍ਰਹਮ ਗਿਆਨਣਾ, ਗੁਰ ਸਿੱਖ ਚਰਨ ਪਿਆਰ, ਕਿਰਪਾ ਨੰਦ ਦੇਵੇ ਇਹ ਦਾਨਣਾ, ਜਗਾਵੇ ਜੋਤ ਅਪਾਰ, ਸਤ ਪੁਰਖ ਸਤ ਮਾਨਣਾ, ਬੈਠਾ ਆਪ ਅਡੋਲ, ਜਗਤ ਕਰਾਇਆ ਸਰਬ ਦੀਵਾਨਣਾ, ਪ੍ਰਭ ਤੋਲੇ ਪੂਰਾ ਤੋਲ, ਕਲਯੁਗ ਜੀਵ ਅੰਤ ਕਲ ਖਪਾਨਣਾ। ਮਹਾਰਾਜ ਸ਼ੇਰ ਸਿੰਘ ਬਚਨ ਅਮੋਲ, ਗੁਰਸਿੱਖਾਂ ਮਨ ਪਾਵਨਾ, ਗੁਰਸਿੱਖਾਂ ਗੁਰ ਦਰ ਸੀਸ ਨਿਵਾਇਆ, ਬੇਮੁਖਾਂ ਸਿਰ ਛਾਰ ਕਲ ਧੱਕਾ ਲਾਇਆ, ਗੁਰਸਿੱਖਾਂ ਦੇ ਉਦਾਰ, ਜੋਤ ਸਰੂਪ ਪ੍ਰਭ ਦਰਸ ਦਿਖਾਇਆ, ਬੇਮੁਖ ਹੋਏ ਖੁਆਰ, ਹਰ ਕਰਤਾ ਨਜ਼ਰ ਨਾ ਆਇਆ, ਗੁਰ ਸਿੱਖਾਂ ਹੋਏ ਆਧਾਰ, ਦੀਪਕ ਜੋਤ ਜਗਾਇਆ, ਬੇਮੁਖ ਹੋਏ ਲਾਚਾਰ, ਕਾਲ ਫਾਸ ਕਲ ਸਿਰ ਤੇ ਆਇਆ, ਗੁਰ ਸਿੱਖ ਬ੍ਰਹਮ ਵਿਚਾਰ, ਗੁਰ ਪੂਰੇ ਬੂਝ ਬੁਝਾਇਆ, ਬੇਮੁਖ ਜਨਮ ਦਿਨ ਚਾਰ, ਵਿੱਚ 84 ਗੇੜ ਲਗਾਇਆ, ਗੁਰਸਿੱਖ ਉਤਰੇ ਪਾਰ, ਜੋਤ ਸਰੂਪ ਅੰਤ ਜੋਤ ਮਿਲਾਇਆ, ਬੇਮੁਖ ਲਏ ਨਾ ਕੋਏ ਸਾਰ, ਗੁਰ ਪੂਰੇ ਮੁਖ ਪੁਆਇਆ, ਗੁਰਸਿੱਖ ਬੈਠੇ ਠਾਂਡੇ ਦਰਬਾਰ, ਜੋਤ ਸਰੂਪ ਥਾਨ ਸੱਚ ਖੰਡ ਰਚਾਇਆ, ਨੇਹ ਕਲੰਕ ਲੈ ਅਵਤਾਰ, ਸੋਹੰਗ ਬਾਣ ਜਗਤ ਪ੍ਰਭ ਲਾਇਆ, ਮਹਾਰਾਜ ਸ਼ੇਰ ਸਿੰਘ ਜੋਤ ਆਕਾਰ, ਵਿੱਚ ਮਾਤ ਜੋਤ ਪ੍ਰਗਟਾਇਆ, ਕਲਯੁਗ ਆਇਆ ਅੰਧ ਅੰਧਿਆਰਾ, ਪ੍ਰਗਟਿਓ ਜੋਤ ਸਰੂਪ ਆਪ ਗਿਰਧਾਰਾ, ਗੁਰ ਸਿੱਖਾਂ ਦੇ ਗਿਆਨ ਆਤਮ ਹੋਏ ਚਮਤਕਾਰਾ, ਗੁਰ ਸਿੱਖ ਮਨ ਗੁਰ ਚਰਨ ਧਿਆਨ, ਚਰਨ ਕਵਲ ਸਾਚਾ ਦਰਬਾਰਾ, ਸੱਚ ਦਰਬਾਰ ਜਿੱਥੇ ਲੈ ਪ੍ਰਭ ਅਵਤਾਰਾ, ਬੇਮੁਖ ਨਾ ਪਾਇਣ ਸਾਰ, ਕਲਯੁਗ ਪ੍ਰਗਟਿਓ ਆਪ ਨਿਰੰਕਾਰਾ, ਜੋਤ ਸਰੂਪ ਜਗਤ ਹਰ ਵਸਿਆ,
रहे प्रभ सदा निराधारा। गोर सिखां काल हर रंग माणिया, जिन्ना बुझाए वखाए रंग अपरे अपारा। तरत हिलाई सृष्ट खपाई, ऐसा करे खेल अपारा। काल जोग उल्टाए सत जोग साचा लाए, महाराज शेर सिंह लै अवतारा। लै अवतार जगत प्रकाशया, कार दर्श दुख दर्द विनाशया। जोत जगाई गोर सिखां प्रभ बूझ बुझाई, गोर पूरे को सद बल जासया। सृष्ट पुलाई बेमुख दर ते ठोहर ना पाई, अंत काल गल जम की फासया। गौर सिख पहनाई सोहंग शब्द रंगण दे चढ़ाई, अंत काल करे बंद खलासया। काल जोग प्रगटे आप रघुराई, महाराज शेर सिंह नाम रखाई। गौर सिखा गौर चरण रह रासया, गौर चरण सच गौर के तामा। काल जोग प्रगट्यो नर कार जामा, त्रेता राम अवतार द्वापर कृष्ण शामा। काल जोग कर्म विचार नेह कलंक बजाए शब्द दमामा। होए जगत खुआर शब्द लिखाए महाराज शेर सिंह विष्णु भगवाना। प्रभ का बचन प्रभ का रंग, गौर का शब्द सर्व दुख भंग। गौर दरबार जो जान आए, सोहंग शब्द नाम सद मंग। उपजे ज्ञान मिटे अंधेरा, देवे दर्स आप अनरंग। हंकार निवारे दुष्ट संगारे, ज्योत स्वरूप जगत प्रभ जंग। सोहंग शब्द विचारे महाराज शेर सिंह चरण नमस्कारे। सोहंग शब्द चले अनरागा, सिमरे जान वजे अनहद वाजा। उपजे मन तुन जियो नादा, जगाए जोत देवे दर्श प्राभ अगादा। गुर सिखा गौर जन्म सुवारिया, शरण लाए दर्श दिखाए तन मन सदा। महाराज शेर सिंह चलत कराए, जुगत जगत एह बनाए। कलू काल रूप जगत है खादा, कलू काल रूप जगत है खादा। प्रभ का ताम सदा अखंड, प्रभ वसे खंड ब्रह्मंड।
ਕਲ ਜੁਗ ਹੋਇਆ ਅੰਤ ਮਲੰਗ ਉੱਤਮ ਰੰਗ ਮਹਾਰਾਜ ਸ਼ੇਰ ਸਿੰਘ ਗੁਰ ਸਿੱਖ ਸਰਬ ਦੁੱਖ ਖੰਡ ਸੋਹੰਗ ਨਾਮ ਗੁਰ ਕੀ ਵੱਥ ਕਲ ਜੁਗ ਦੇਵੇ ਆਪ ਕਰਤਾਰਾ ਸੋਹੰਗ ਨਾਮ ਗੁਰ ਕੀ ਵੱਥ ਗੁਰ ਮੁਖ ਪਾਏ ਆ ਗੁਰ ਕੇ ਦੁਆਰਾ ਸੋਹੰਗ ਨਾਮ ਗੁਰ ਕੀ ਵੱਥ ਜਗ ਭਗਤ ਜਨਾ ਦੇ ਭੰਡਾਰਾ ਸੋਹੰਗ ਨਾਮ ਗੁਰ ਕੀ ਵੱਥ ਕਲ ਯੁਗ ਕੀਓ ਜਿਸ ਪਾਰ ਕਿਨਾਰਾ ਸੋਹੰਗ ਨਾਮ ਗੁਰ ਕੀ ਵੱਥ ਗੁਰ ਸਿੱਖ ਸਿਮਰ ਉਤਰੇ ਪਾਰ ਕਿਨਾਰਾ ਸੋਹੰਗ ਨਾਮ ਗੁਰ ਕੀ ਵੱਥ ਰਸਨਾ ਉਚਰੇ ਕਿਰਪਾ ਕਰੇ ਜਿਸ ਗਿਰਧਾਰਾ ਸੋਹੰਗ ਨਾਮ ਗੁਰ ਕੀ ਵੱਥ ਰਸਨਾ ਸਿਮਰੇ ਦੇਵੇ ਦਰਸ ਆਪ ਨਿਰੰਕਾਰਾ ਸੋਹੰਗ ਨਾਮ ਗੁਰ ਕੀ ਵੱਥ ਕਲ ਯੁਗ ਪ੍ਰਗਟਿਓ ਆਪ ਕ੍ਰਿਸ਼ਨ ਮੁਰਾਰਾ ਸੋਹੰਗ ਨਾਮ ਗੁਰ ਕੀ ਵੱਥ ਖਾਣੀ ਬਾਣੀ ਗਗਨ ਪਤਾਲ ਪ੍ਰਭ ਜੋਤ ਅਕਾਰਾ ਸੋਹੰਗ ਨਾਮ ਸ਼ਬਦ ਅਕਥ ਗੁਰ ਸਿੱਖ ਪਾਵੇ ਨਾਮ ਉਜਿਆਰਾ ਸੋਹੰਗ ਸ਼ਬਦ ਸੋਹੰਗ ਨਾਮ ਸਤ ਜੋਗ ਰਥ ਰਸਨਾ ਸਿਮਰੇ ਸ੍ਰਿਸ਼ਟ ਉਤਰੇ ਪਾਰਾ ਮਹਾਰਾਜ ਸ਼ੇਰ ਸਿੰਘ ਸਦਾ ਸਿਰ ਰੱਖੇ ਹੱਥ ਜੋ ਜਨ ਆਏ ਚਰਨ ਨਿਮਸਕਾਰਾ ਸੋਹੰਗ ਸ਼ਬਦ ਸਤ ਜੋਗ ਚਲਾਇਆ ਸੋਹੰਗ ਸ਼ਬਦ ਕਲ ਪੱਖ ਕਰਾਇਆ ਸੋਹੰਗ ਸ਼ਬਦ ਗੁਰਦਾਰ ਗੁਰ ਸਿੱਖ ਧਿਆਇਆ ਸੋਹੰਗ ਸ਼ਬਦ ਨਾਮ ਪਦਾਰਥ ਪ੍ਰਭ ਚੋਲੀ ਪਾਇਆ ਸੋਹੰਗ ਸ਼ਬਦ ਰਸਨਾ ਜਪ ਜੋਤ ਸਰੂਪ ਪ੍ਰਭ ਮੇਲ ਮਿਲਾਇਆ ਸੋਹੰਗ ਸ਼ਬਦ ਉੱਤਮ ਰਸ ਬ੍ਰਹਮ ਸਰੂਪ ਜਿਸ ਦਰਸਾਇਆ ਸੋਹੰਗ ਸ਼ਬਦ ਕਰੇ ਸਭ ਪਸ ਕਾਮ ਕ੍ਰੋਧ ਵਿੱਚ ਦੇਹ ਜਲਾਇਆ ਸੋਹੰਗ ਸ਼ਬਦ ਕਰੇ ਪ੍ਰਭ ਵਾਸ ਜੋ ਸਿਮਰੇ ਪ੍ਰਭ ਨਜ਼ਰੀ ਆਇਆ ਮਹਾਰਾਜ ਸ਼ੇਰ ਸਿੰਘ ਭਗਤਨ ਵਾਸ ਸਾਧ ਸੰਗਤ ਵਿੱਚ ਦਰਸ ਦਿਖਾਇਆ ਦਰਸ ਦਿਖਾਵੇ ਆਪ ਅਪਰੰਪਰ ਪੂਰਾ ਜੋਤ ਜਗਾਵੇ ਕਰੇ ਗਿਆਨ ਪਸਮੰਤਰਾ ਏਕ ਜੋਤ ਪ੍ਰਭ ਜੋਤ ਸਰੂਪਾ ਜਗੇ ਜੋਤ ਵਿੱਚ ਦੇਹ ਨਿਰੰਤਰਾ ਅਗਿਆਨ ਅੰਧੇਰ ਗਵਾਏ ਦੀਪਕ ਜੋਤ ਵਿੱਚ ਦੇਹ ਜਗਾਏ ਸੋਹੰਗ ਸ਼ਬਦ ਦੇਵੇ ਗੁਰ ਮੰਤਰਾ ਪ੍ਰਭ ਦਰਸ ਦਿਖਾਵੇ ਦਵਾਪਰ ਵਿਛੜੇ ਕਲ ਲਏ ਮਿਲਾਏ ਕਿਰਪਾ ਕਰੇ ਪ੍ਰਭ ਨਿਰੰਤਰਾ ਬੇਮੁਖ ਖਪਾਏ ਗੁਰ ਸਿੱਖ ਤਰਾਏ ਸੋਹੰਗ ਦੇਵੇ ਗਿਆਨ ਨਿਰੰਤਰਾ
नेह कलंक अखवावे, महाराज शेर सिंह नाम रखावे। छाड़ दे जोत स्वरूप रहंतराम, जोत स्वरूप प्रभ सर्व प्रकाशे, ज्योत स्वरूप प्रभ सर्व प्रकाशे, ज्योत स्वरूप प्रभ तीन लोक प्रकाशे, ज्योत स्वरूप प्रगट्यो काल, कार दर्श दुख दर्द विनाशे, ज्योत स्वरूप प्रभ तरनी तार, गौर सिख गाओ साध रसन सवासे। महाराज शेर सिंह ज्योत स्वरूपा, भगत जना करे बंद खुलासे, शब्द रूप गौर शब्द चलाया, शब्द रूप गौर शब्द बाण अग्न चलाया, शब्द रूप सर्व सृष्ट प्राभ देख पाया, शब्द रूप शब्द गौर उचरे, शब्द शब्द गौर मेल कराया, शब्द रूप प्राभ देह प्रकाशे, शब्द रूप प्राभ देह प्रकाशे, बेमुखा नजर ना आया, शब्द रूप प्रभ करे विनाशे, खंड सच बैठ ज्योत जगाया, शब्द रूप प्रभ देह तजाई, छाड़ देह नेह कलंक अखवाया, नेह कलंक निरंजन नारायण, पार ब्रह्म परमेश्वर किसे पेव ना पाया, मुकंद मनोहर लक्ष्मी नारायण, प्रभ ज्योत प्रगटाया, अविनाशी अवगत अगोचर ज्योत स्वरूप वेच देह सिख समाया, अचल अडोल अतोल प्रभ पूरन, बाहों पकड़ प्रभ गौर सिख तराया। महाराज शेर सिंह दर्श अनमोल, ज्योत प्रगटाए बेमुखा नजर न आए, गौर सिखा दर्श दिखाया, गौर सिख तराए बेमुख जलाए, माधमासी नरक निवास दिवाएदा, काल जोग अग्न जलाए दुखी जीव बिललाए, गौर सिखा मुख अमृत बूंद चुआएदा, आत्म शांत कराए निजानंद प्रभ दर्शाए, दे दर्श पढ़दे लाहेदा, पढ़दा लाहया परम पो चुकाया, आत्म हो प्रकाश दीपक ज्योत जगाएदा, आत्म हो प्रकाश दीपक ज्योत जगाएदा, भगत राय होए सहाय, स्वच्छ स्वरूप प्रभ नजरी आएदा, गुर सिख वड्याए चरण लगाए, प्रभ पाव जल पार कराएदा, अंत काल प्रभ ज्योत मिलाए, गुर सिखा दर्श दिखाएदा, जम नेड़ ना आए सत गौर पूरा होए सहाए, ऐसी बणत प्रभ आप बनाएदा, वेच बबाण बिठाए,
ਖੰਡ ਸੱਚ ਗੁਰ ਧਾਮ ਪੁਚਾਏ। ਜੋਤ ਸਰੂਪ ਜਿੱਥੇ ਪ੍ਰਭ ਡਗਮਗਾਏਂਦਾ, ਚੁਰਾਸੀ ਗੇੜ ਚੁਕਾਏ। ਅਟਲ ਪਦਵੀ ਗੁਰਸਿੱਖ ਗੁਰ ਦਰ ਤੇ ਪਾਏ। ਜੋਤ ਸਰੂਪ ਵਿੱਚ ਜੋਤ ਮਿਲਾਏਂਦਾ, ਨੇਹ ਕਲੰਕ ਅਖਵਾਏ। ਛੱਡ ਦੇਹ ਜੋਤ ਸਰੂਪ ਹੋ ਜਾਏ, ਗੁਰਸਿੱਖਾਂ ਬੂਝ ਬੁਝਾਏਂਦਾ। ਮਹਾਰਾਜ ਸ਼ੇਰ ਸਿੰਘ ਨਾਮ ਰਖਾਵੇ, ਅੰਤ ਕੱਲੂ ਆਪ ਕਰਾਏ। ਸਤ ਯੁਗ ਸੱਚ ਲਾਏਂਦਾ, ਸਤ ਯੁਗ ਵਰਤੇ ਸੱਚ ਪਸਾਰਾ। ਈਸ਼ਰ ਜੋਤ ਹੋਏ ਜਗਤ ਆਕਾਰਾ, ਜੀਵ ਜੰਤ ਸਭ ਜੋਤ ਅਧਾਰਾ। ਪ੍ਰਭ ਕੀ ਜੋਤ ਸਰਬ ਪਸਰ ਪਸਾਰਾ, ਸਤ ਯੁਗ ਉਪਜੇ ਆਪ ਨਿਰੰਕਾਰਾ। ਮਹਾਰਾਜ ਸ਼ੇਰ ਸਿੰਘ ਗੁਰਸਿੱਖਾਂ ਗੁਰ ਚਰਨ ਦੁਆਰਾ। ਦੁਖੀ ਦਰ ਬਿਲ ਲਾਏ ਦਏ ਦੁਹਾਈਆ, ਜਨਮ ਬਿਰਥਾ ਜਾਏ ਦਰ ਦਰ ਠੋਕਰਾਂ ਖਾਈਆ। ਦੁਖੀਆਂ ਦੁੱਖ ਨਿਵਾਰ ਦੇ ਤੇਰੇ ਹੱਥ ਵਡਿਆਈਆ। ਕਰੀ ਦਰ ਪੁਕਾਰ ਬਿੰਗ ਕਸਾਈਆ, ਟੱਠੇ ਹਰ ਦੁਆਰ ਗੁਣ ਅਵਗੁਣ ਨਾ ਵਿਚਾਰ। ਠੱਠੇ ਦਰ ਕਰ ਕਰ ਦਰ ਮਿਲਣ ਵਧਾਈਆ। ਕਲ ਕਲੇਸ਼ ਕਰਮ ਵਿਚਾਰ, ਨਾਮ ਦਾਨ ਪੱਲੇ ਪਾਈਆ। ਦੁਖੀ ਹੋ ਜਗਤ ਬਿਲ ਲਾਏ, ਬਿਨ ਪੁੱਤਰਾਂ ਮਾਵਾਂ ਸਦਾ ਸਵਾਈਆ। ਦੁਖੀ ਹੋ ਜਗਤ ਬਿਲ ਲਾਏ, ਬਿਨ ਪੁੱਤਰਾਂ ਮਾਵਾਂ ਸਦਾ ਸਵਾਈਆ। ਦੇ ਦਿਲਾਸਾ ਤੇਰੇ ਚਰਨ ਪਰਵਾਸਾ, ਦੇ ਦਾਤ ਦਾਤ ਗੁਰ ਡਾਡੇ। ਸਭ ਭੁੱਖਿਆਂ ਭੁੱਖ ਗਵਾਈਆ, ਦਰਸ ਤੇਰਾ ਸਦਾ ਮਨ ਉਪਜੇ। ਰੱਖਣ ਹਾਰੇ ਲਾਜ ਰੱਖ ਵਖਾਈਆ। ਮਹਾਰਾਜ ਸ਼ੇਰ ਸਿੰਘ ਟੈ ਪਿਓ ਦੁਆਰੇ, ਚਰਨ ਲਾਗ ਸਾਧ ਸੰਗਤ ਰਲ ਜਾਈਆ। ਸਾਧ ਸੰਗਤ ਪ੍ਰਭ ਵਸਣੇ ਹਾਰਾ, ਸਾਧ ਸੰਗਤ ਵਿੱਚ ਲੈ ਅਵਤਾਰਾ। ਸਾਧ ਸੰਗਤ ਬਿਨ ਸ੍ਰਿਸ਼ਟ ਚੱਖ ਮਾਰਾ, ਸਾਧ ਸੰਗਤ ਬੂਝੇ ਹਰ ਕਾ ਦੁਆਰਾ। ਸਾਧ ਸੰਗਤ ਰੰਗ ਮਾਣੇ ਯੁਗ ਹੈ, ਰੰਗ ਮਾਣੇ ਯੁਗ ਹੈ। ਚਾਰਾ ਸੋਹੰਗ ਦੇ ਗਿਆਨ ਗੁਰ ਸਿੱਖਾਂ ਗੁਰ ਪਾਰ ਉਤਾਰਾ। ਕਲ ਯੁਗ ਲੈ ਅਵਤਾਰ, ਮਹਾਰਾਜ ਸ਼ੇਰ ਸਿੰਘ ਜੋਤ ਅਧਾਰਾ। ਜੋਤ ਆਧਾਰ ਨਿਰੰਜਨ ਦਿਓ, ਸ੍ਰਿਸ਼ਟ ਸਭ ਸ੍ਰਿਸ਼ਟ ਭੁਲਾਈ ਪ੍ਰਭ ਪੂਰਨ ਦਿਓ। ਸ੍ਰਿਸ਼ਟ ਭੁਲਾਈ ਗੁਰਸਿੱਖ ਜਣਾਈ, ਸੋਹੰਗ ਸ਼ਬਦ ਮਹਾਰਸ ਪੀਓ। ਪ੍ਰਭ ਹੱਥ ਵਡਿਆਈ, ਮਹਾਰਾਜ ਸ਼ੇਰ ਸਿੰਘ ਪੈਜ ਰਖਾਈ। ਕਰ ਦਰਸ ਹੋਏ ਨਿਰਮਲ ਜੀਓ, ਦਰਸ ਦਾਨ ਜਨ ਗੁਰ ਕਾ ਕਰਿਆ। ਰਸਨਾ ਉਚਰੇ ਨਾਉ ਆਤਮ ਠਾਂਡਾ ਕਰਿਆ।
ਗੁਰ ਸਿੱਖ ਪਾਇਨ ਥਾਉ ਦੀਪਕ ਜੋਤ ਜਿੱਥੇ ਪ੍ਰਭ ਧਰਿਆ ਭਗਤ ਵਸਲ ਵਸੇ ਸਭ ਥਾਉ ਭਗਤ ਵਸਲ ਵਸੇ ਸਭ ਠਾਉ ਦੇਵੇ ਦਰਸ ਸਭ ਆਸਾ ਵਰਿਆ ਮਹਾਰਾਜ ਸ਼ੇਰ ਸਿੰਘ ਸਦਾ ਗੁਣ ਗਾਓ ਮਾਨਸ ਜਨਮ ਜਿਸ ਕਰਿਆ ਮਨਸਾ ਮਨ ਜੋ ਤਾਰੇ ਗੁਰ ਕਾ ਸ਼ਬਦ ਨਾ ਮਨ ਵਿਚਾਰੇ ਕਲਯੁਗ ਡੁੱਬੇ ਵਿੱਚ ਮੰਝ ਤਾਰੇ ਮਾਣ ਗਵਾਇਆ ਜਗਤ ਦੁੱਖ ਪਾਇਆ ਮਾਨਸ ਜਨਮ ਜਗਤ ਗਏ ਹਾਰੇ ਅੰਤ ਕਾਲ ਕਾਲ ਖਪਾਇਆ ਲੱਖ ਚੁਰਾਸੀ ਵਿੱਚ ਚੱਕਰ ਲਾਇਆ ਆਤਮ ਸਦਾ ਅਡੋਲ ਦੇਹੇ ਨਿਮਾਣਿਆ ਦੁਖੜੇ ਦੇ ਕਲੋਲ ਪੀੜੇ ਤਿੰਨ ਜਿਉਂ ਕਾਣਿਆ ਪੀੜੇ ਤਿਲ ਜਿਉਂ ਕਾਣਿਆ ਦੇਹ ਦੁੱਖ ਨਾ ਸਕੇ ਤੋਲ ਬਹੱਤਰ ਨਾੜਾਂ ਵਿੱਚ ਸਮਾਣਿਆ ਜਪ ਤਪ ਖੱਟ ਰੋਗ ਪ੍ਰਭ ਮਾਰੇ ਮੱਥੇ ਜਿਉਂ ਮਥਨ ਮਦਾਣਿਆ ਕੱਚ ਪ੍ਰਭ ਤੋੜੇ ਝੱਟ ਪੁੱਲਾ ਜੀਵ ਜਿਉਂ ਬਾਲ ਅਣਜਾਣਿਆ ਗੁਰ ਪੂਰੇ ਬਿਨ ਕੋਈ ਰੱਖ ਨਾ ਸਕੇ ਦੁੱਖ ਨਿਵਾਰ ਨਾ ਕੋਈ ਅਖਵਾਣਿਆ ਮਹਾਰਾਜ ਸ਼ੇਰ ਸਿੰਘ ਆਪ ਸਮਰੱਥ ਅੰਮ੍ਰਿਤ ਬਰਖਾ ਲਾਏ ਦੁੱਖ ਮਿਟਾਣਿਆ ਝੂਠੀ ਦੇਹ ਵਿੱਚ ਪ੍ਰੀਤਮ ਸਾਚਾ ਝੂਠੀ ਕਾਇਆ ਜਿਓ ਕੁੰਭ ਕਾਚਾ ਹੋਮੇ ਰੋਗ ਵਿੱਚ ਦੇਹ ਆਂਚਾ ਪ੍ਰਭ ਕੀ ਜੋਤ ਰਚੇ ਵਿੱਚ ਦੇਹ ਮਹਾਰਾਜ ਸ਼ੇਰ ਸਿੰਘ ਜਲਾਵੇ ਜੀਵ ਕੀ ਆਂਚਾ ਪ੍ਰਭ ਕੀ ਜੋਤ ਰਚੇ ਵਿੱਚ ਦੇਹ ਮਹਾਰਾਜ ਸ਼ੇਰ ਸਿੰਘ ਜਲਾਵੇ ਜੀਵ ਕੀ ਆਂਚਾ